ਹਾਂਜੀ ਅੰਬਰਸਰ ਵਾਲਿਓ ਜੀ, ਹੁਣ ਤੁਹਾਡੇ ਵੀ ਫੋਨ ਦਾ ਬੈਕ ਗਲਾਸ ਟੁੱਟ ਚੁੱਕਾ ਜਾਂ ਡਿਸਪਲੇ ਟੁੱਟ ਚੁੱਕੀ ਹੈ ਤੇ ਫਿਰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਕਿਉਂਕਿ ਅੱਜ ਮੈਂ ਤੁਹਾਨੂੰ ਜੋਸਨ ਮਾਰਕੀਟ ਦੀ 올ਡ ਐਂਡ ਫੇਮਸ ਸ਼ਾਪ ਫੋਨ ਫॉर एवरीवन ਤੇ ਲੈ ਕੇ ਆ ਗਿਆ। ਜਿੱਥੇ ਤੁਹਾਨੂੰ ਆਈਫੋਨ ਤੇ ਐਂਡਰੋਇਡ ਫੋਨ ਤੇ ਬੈਕ ਗਲਾਸ ਸਟਾਰਟ ਹੋ ਜਾਣਗੇ ਸਿਰਫ 300 ਰੁਪਏ, ਡਿਸਪਲੇ ਫੋਲਡਰ ਸਟਾਰਟ ਮਿਲ ਜਾਣਗੇ 700 ਰੁਪਏ ਤੋਂ 6 ਮਹੀਨੇ ਦੀ ਵਾਰੰਟੀ ਦੇ ਨਾਲ। ਵੱਡੀ ਗੱਲ ਕਿ ਇਹਨਾਂ ਕੋ ਹਰ ਤਰ੍ਹਾਂ ਦੀ ਐਡਵਾਂਸ ਮਸ਼ੀਨਾਂ ਹੋਣ ਕਰਕੇ ਤੁਹਾਡੀ ਡਿਸਪਲੇ ਗਲਾਸ ਚੇਂਜ ਤੇ ਲੈਮੀਨੇਸ਼ਨ ਹੋਏਗੀ ਸਿਰਫ 5 ਮਿੰਟ। ਉਸ ਤੋਂ ਇਲਾਵਾ ਤੁਹਾਨੂੰ ਇੱਥੇ ਹੈੱਡਫੋਨ, ਸਪੀਕਰ, 에ਅਰਪੋਰਟ ਕੇਬਲ, ਅਡੈਪਟਰ, ਮੋਬਾਈਲ ਕਵਰ, 에ਅਰਪੋਰਟ ਕਵਰ ਤੇ ਲੈਪਟਾਪ ਦੀ ਲੈਮੀਨੇਸ਼ਨ ਵੀ ਹੋ ਜਾਏਗੀ ਬਹੁਤ ਹੀ ਘੱਟ ਰੇਟ। ਉਸ ਤੋਂ ਇਲਾਵਾ ਇੱਥੇ ਇੱਕ ਸਪੈਸ਼ਲ ਆਫਰ ਵੀ ਚੱਲ ਰਹੀ ਹੈ, ਕੋਈ ਵੀ ਪੁਰਾਣਾ ਟੁੱਟਾ ਫੋਨ ਦਵਾਓ ਤੇ ਨਵਾਂ ਫੋਨ ਘੱਟ ਰੇਟ 'ਚ ਲਵੋ। ਇੱਥੇ ਤੁਹਾਨੂੰ ਕੀਪੈਡ ਵਾਲਾ ਫੋਨ ਸਟਾਰਟ ਮਿਲ ਜਾਏਗਾ ਸਿਰਫ 400 ਰੁਪਏ 'ਚ ਤੇ ਐਂਡਰੋਇਡ ਫੋਨ ਮਿਲ ਜਾਏਗਾ ਸਿਰਫ 1500 ਰੁਪਏ। ਨਾਲ ਹੀ ਤੁਸੀਂ ਇੱਥੇ ਹਰ ਤਰ੍ਹਾਂ ਦਾ ਸੌਫਟਵੇਅਰ ਦਾ ਵੀ ਕੰਮ ਕਰਵਾ ਸਕਦੇ ਹੋ ਮਾਰਕੀਟ ਨਾਲੋਂ ਅੱਧੇ ਤੋਂ ਵੀ ਅੱਧੇ ਰੇਟਾਂ ਤੇ।